हाय फ्रेंड, गुड मॉर्निंग। ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ। ਤੇ ਜਿਵੇਂ ਅਸੀਂ ਪਹਿਲਾਂ ਵੀ ਵੀਡੀਓ ਪਾਇਆ ਸੀਗਾ ਕਾਸਟ ਰਿਡਕਸ਼ਨ ਦੇ ਉੱਤੇ, ਤੇ ਤੇਜਿੰਦਰ ਜੀ ਅੱਜ ਫਿਰ ਸਾਡੇ ਕੋਲ ਹਾਜ਼ਰ ਹੋਏ ਨੇ। ਸੋ ਅਸੀਂ ਚਾਹੁੰਦੇ ਹਾਂ ਕਿ ਤੁਹਾਡੇ ਨਾਲ ਟੈਕਨੀਕਲੀ ਕੁਝ ਟਰਮਨੋਲੋਜੀ ਜਾਂ ਟੂਲਿੰਗ ਦੇ ਰਿਗਾਰਡਿੰਗ ਇਹਨਾਂ ਨੂੰ ਬੜਾ ਐਕਸਪੀਰੀਅੰਸ ਹੈਗਾ। ਸੋ ਅਸੀਂ ਚਾਹਾਂਗੇ ਕਿ ਤੁਹਾਡੇ ਨਾਲ ਇਹਨਾਂ ਦੇ ਜਿਹੜੇ ਟੈਕਨੀਕਲ ਸਕਿੱਲ ਹੈਗਾ ਜਾਂ ਉਹਨੂੰ ਅਸੀਂ ਕਿੱਦਾਂ ਬੈਨੀਫਿਟ ਲੈ ਸਕਦੇ ਹਾਂ ਇੰਡਸਟਰੀ ਦੇ ਵਿੱਚ, ਉਹਦੇ ਰਿਗਾਰਡਿੰਗ ਗੱਲ ਕਰਾਂਗੇ। ਜਦੋਂ ਵੀ ਕੋਈ ਅਸੀਂ ਨਿਊ ਡਿਵੈਲਪਮੈਂਟ ਕਰਦੇ ਹਾਂ ਤੇ ਉਹਦੀ ਟੂਲ ਸਿਲੈਕਸ਼ਨ ਜਿਹੜੀ ਹੈਗੀ ਆ ਉਹ ਬੜੀ ਮਤਲਬ ਇੰਪੋਰਟੈਂਟ ਹੁੰਦੀ ਹੈ ਕਿ ਟੂਲ ਸਿਲੈਕਸ਼ਨ ਜਿਹੜੀ ਆ ਉਹ ਅਸੀਂ ਕਿਸ ਤਰ੍ਹਾਂ ਕਰਦੇ ਹਾਂ। ਸੋ ਉਹਦੇ ਲਈ ਤੇਜਿੰਦਰ ਜੀ ਸਾਨੂੰ ਦੱਸਣਗੇ ਕਿ ਟਰਨਿੰਗ, BMC ਤੇ ਫਰਦਰ ਉਹਨਾਂ ਦੀ ਜਿਹੜੀ ਟੂਲ ਸਿਲੈਕਸ਼ਨ ਹੈਗੀ ਆ ਤੁਸੀਂ ਬੈਸਟ ਕਿਸ ਤਰ੍ਹਾਂ ਸਿਲੈਕਟ ਕਰ ਸਕਦੇ ਹੋ। ਹਾਂਜੀ ਤੇਜਿੰਦਰ। ਗੁੱਡ ਮਾਰਨਿੰਗ ਦੋਸਤੋ। ਜਿਵੇਂ ਰਣਧੀਰ ਜੀ ਨੇ ਦੱਸਿਆ ਟੂਲਿੰਗ ਦੇ ਬਾਰੇ, ਟੂਲਿੰਗ ਇੱਕ ਬੜਾ ਸੈਂਸਿਟਿਵ ਮੁੱਦਾ ਆ। ਟੂਲ ਸਿਲੈਕਸ਼ਨ ਇੱਕ ਬੜਾ ਇੰਪੋਰਟੈਂਟ ਪਾਰਟ ਹੈ ਇੰਡਸਟਰੀ ਦੇ ਵਿੱਚ, CNC ਪ੍ਰੋਗਰਾਮਿੰਗ ਦੇ ਦੌਰਾਨ। ਸੋ ਜਿਸ ਤਰ੍ਹਾਂ ਪ੍ਰੋਗਰਾਮਰ ਜਨਰਲੀ ਸਾਡੀ ਇੰਡਸਟਰੀ ਪ੍ਰੋਗਰਾਮਰ ਡਿਪੈਂਡੇਬਲ ਹੈ ਤੇ ਪ੍ਰੋਗਰਾਮਰ ਹੀ ਪ੍ਰੋਗਰਾਮ ਦੇ ਪ੍ਰੋਗਰਾਮਰ ਇੱਕ ਟੂਲ ਪਾਥ ਡਿਸਾਈਡ ਕਰਦਾ ਹੈ, ਟੂਲ ਨੂੰ ਚਲਾਉਣ ਵਾਸਤੇ ਪ੍ਰੋਗਰਾਮਿੰਗ ਕਰਦਾ ਹੈ। ਬਟ ਇੰਪੋਰਟੈਂਟ ਉਹਦੇ 'ਚ ਇਹ ਹੈ ਕਿ ਟੂਲ ਦੀ ਸਿਲੈਕਸ਼ਨ ਜਿਹੜੀ ਟੂਲ ਦੀ ਆ ਬਹੁਤ ਇੰਪੋਰਟੈਂਟ ਆ। ਜਿਹਦੇ ਵਿੱਚ ਕੀ ਆ, ਸਿਲੈਕਸ਼ਨ ਵਾਸਤੇ ਕੁਝ ਚੀਜ਼ਾਂ ਨੂੰ ਬੜੇ ਧਿਆਨ 'ਚ ਰੱਖਣਾ ਪੈਂਦਾ ਹੈ, ਜਿਵੇਂ ਕਿ ਜੌਬ ਦਾ ਸਾਈਜ਼, ਉਹਦੇ ਅਕੋਰਡਿੰਗਲੀ ਮਸ਼ੀਨ ਦਾ ਸਾਈਜ਼, ਉਸ ਤੋਂ ਬਾਅਦ ਮੈਟਲਰਜੀਕਲੀ ਮਟੀਰੀਅਲ ਦੀ ਡਿਟੇਲ, ਮਟੀਰੀਅਲ ਦੀ ਮਤਲਬ ਮਟੀਰੀਅਲ ਹੈ ਜਿਹੜਾ ਜਿਵੇਂ ਅਸੀਂ ਮਟੀਰੀਅਲ ਦੀ ਗੱਲ ਕਰਦੇ ਹਾਂ ਤਾਂ ਨਾਰਮਲੀ ਇੰਡਸਟਰੀ ਦੇ ਵਿੱਚ ਅਸੀਂ ਜਿਹੜਾ ਮਟੀਰੀਅਲ ਯੂਜ਼ ਕਰਦੇ ਹਾਂ ਕੰਪੋਨੈਂਟ ਬਣਾਉਣ ਵਾਸਤੇ, ਚਾਹੇ ਉਹ ਆਟੋ ਕੰਪੋਨੈਂਟ ਹੈਗੇ ਆ ਜਾਂ ਟਰੈਕਟਰ ਪਾਰਟਸ ਹੈਗੇ ਆ। ਤੇ ਮਤਲਬ ਜਿਹੜੀ ਕਰੰਟ ਇੰਡਸਟਰੀ ਦੇ ਵਿੱਚ ਮਟੀਰੀਅਲ ਨਾਰਮਲੀ MS ਯੂਜ਼ ਕਰਦੇ ਆ, ENAD ਮੈਕਸਿਮਮ ਜ਼ਿਆਦਾ ਯੂਜ਼ ਹੁੰਦਾ ਹੈ ਸਾਡੀ ਪੰਜਾਬ ਉਹਦੇ ਲਈ। ਹਾਂ, ਉਹਦੇ ਲਈ ਤੁਸੀਂ ਕੋਈ ਟਰਨਿੰਗ ਆਪਰੇਸ਼ਨ ਕਰਨਾ ਜਾਂ ਤੁਸੀਂ BMC ਤੇ ਕਰਨਾ, ਤੁਸੀਂ ਹੁਣ ਨਾਰਮਲ ਅਸੀਂ ਕਹਿੰਦੇ DNMG ਦੀ ਗੱਲ ਕਰਦੇ ਸੀ ਕਿ ਹੁਣ MS ਦੇ ਲਈ DNMG ਦਾ ਕਿਹੜਾ ਗ੍ਰੇਡ ਬੈਟਰ ਚੱਲਦਾ। ਸੋ ਉਹਦੇ ਬਾਰੇ ਸਾਨੂੰ ਦੱਸੋ ਕਿ ਜੇ MS ਮਟੀਰੀਅਲ ਕਰਨਾ ਤਾਂ ਕਿਹੜਾ ਗ੍ਰੇਡ ਤੁਹਾਡਾ ਬੈਟਰ ਚੱਲਦਾ ਹੈਗਾ। ਤੇ ਜੀ ਜਿਵੇਂ ਸਟੀਲ ਮਸ਼ੀਨ ਦੀ ਆਪਾਂ ਗੱਲ ਕਰਦੇ ਆ ਤਾਂ ਆਪਣੇ ਕੈਟਲੌਗ ਦੇ ਵਿੱਚ ਬੜੀ ਅੱਛੀ ਡਿਟੇਲ ਹੁੰਦੀ ਹੈ ਕਟਿੰਗ ਟੂਲ ਦੀ। ਕਿਸੇ ਵੀ ਕੰਪਨੀ ਦੀ ਅਗਰ ਅਸੀਂ ਕੈਟਲੌਗ ਲੈਣੇ ਆ ਤਾਂ ਕੈਟਲੌਗ ਨੂੰ ਰੈਫਰ ਕਰਨਾ ਬੜਾ ਜ਼ਰੂਰੀ ਆ। ਜਿਸ ਕੰਪਨੀ ਦੀ ਤੁਸੀਂ ਇਨਸਰਟ ਜਾਂ ਟੂਲ ਨੂੰ ਯੂਜ਼ ਕਰਨਾ ਹੈ ਤਾਂ ਉਹਦੇ ਵਿੱਚ ਸਟੀਲ ਦਾ ਸਾਈਨ ਹੈਗਾ P, ਜਿਹਨੂੰ ਕਿ ਨੀਲੇ ਬਲੂ ਕਲਰ ਦੇ ਵਿੱਚ ਨੋਟ ਕੀਤਾ ਗਿਆ ਹੈ। ਸੋ P ਸਿਲੈਕਸ਼ਨ ਵਾਲੀਆਂ ਇਨਸਰਟਸ ਅਸੀਂ ਲੈਣੀਆਂ ਨੇ ਤੇ ਇਨਸਰਟ ਦੇ ਵਿੱਚ ਜਿਹੜਾ ਗ੍ਰੇਡ ਦੀ ਵੀ ਸਿਲੈਕਸ਼ਨ ਜਿਹੜੀ ਕਰਨੀ ਆ, ਹਾਰਡਨੈਸ ਟੂ ਟਫਨੈਸ ਟੂ ਹਾਰਡਨੈਸ ਦਾ ਕੰਬੀਨੇਸ਼ਨ ਇੱਕ ਹੁੰਦਾ ਹੈ। ਜਿਹਦੇ ਵਿੱਚ ਕੀ ਆ, ਜਿਵੇਂ ਜਨਰਲੀ ਮਸ਼ੀਨਿੰਗ ਤੁਸੀਂ ਕਰਨੀ ਆ ਫੋਰਜਿੰਗ ਸਟੀਲ ਦੀ, ਤਾਂ ਫੋਰਜਿੰਗ ਸਟੀਲ ਜਿਹੜਾ ਆ ਇੱਕ ਕੰਟੀਨਿਊਸ ਕਟਿੰਗ ਪ੍ਰੋਸੈਸ ਨਹੀਂ ਹੈਗਾ। ਉਹ ਅਨਈਵਨ ਸਰਫੇਸ ਨੂੰ ਤੁਸੀਂ ਕੱਟਦੇ ਹੋ, ਅਨਈਵਨ ਸਰਫੇਸ ਨੂੰ ਤੁਸੀਂ ਪਲੇਨ ਕਰਨਾ ਹੈ। ਤਾਂ ਜਿਹਦੇ ਵਿੱਚ ਕੀ ਆ, ਸਿਲੈਕਸ਼ਨ ਜਿਵੇਂ ਇੱਕ ਗ੍ਰਾਫ ਹੁੰਦਾ ਆ ਜਿਹਦੇ ਚ P5 ਤੋਂ ਲੈ ਕੇ P40 ਤੱਕ ਦਾ ਗ੍ਰੇਡ ਦੀ ਸਿਲੈਕਸ਼ਨ ਹੁੰਦੀ ਹੈ। ਤੇ P5 ਦਾ ਮਤਲਬ ਹੁੰਦਾ ਹਾਰਡਰ ਗ੍ਰੇਡ ਤੇ P40 ਦਾ ਮਤਲਬ ਹੁੰਦਾ ਟਫਰ ਗ੍ਰੇਡ। ਤੇ ਸਾਨੂੰ ਦੋਨਾਂ ਦੀ ਲੋੜ ਹੁੰਦੀ ਹੈ ਫੋਰਜਿੰਗ ਦੇ ਵਿੱਚ, ਤਾਂ ਜੋ ਟਫਨੈਸ ਜਿਹੜੀ ਆ ਉਹਨੂੰ ਬ੍ਰੇਕ ਨਾ ਕਰਨ ਦੇਵੇ ਇਨਸਰਟ ਨੂੰ। ਟਫਨੈਸ ਜੋ ਕਹਿੰਦਾ ਅਨਈਵਨ ਇੰਪੈਕਟ ਆਣਾ ਫੋਰਜਿੰਗ ਦਾ, ਉਹ ਬ੍ਰੇਕ ਨਾ ਹੋਵੇ ਤੇ ਉਹਦੇ ਨਾਲ ਅਗਰ ਅਸੀਂ ਉਹਨੂੰ ਸੜਨ ਤੋਂ ਵੀ ਬਚਾਉਣਾ ਹੈ। ਸੋ ਅਸੀਂ P20 ਸਿਲੈਕਸ਼ਨ ਦੇ ਵਿੱਚ ਜਾਂਦੇ ਆ, P20 to P30, ਮੀਨ ਉਹਦਾ P25 ਆ ਜਾਂਦਾ। ਜਨਰਲੀ ਆਪਾਂ ਇਨਸਰਟਸ ਕੰਪਨੀਆਂ ਦੇ ਗ੍ਰੇਡ ਦੇਖਦੇ ਆ। ਕੋਈ ਗ੍ਰੇਡ ਹੁੰਦਾ 90-25, ਕੋਈ ਗ੍ਰੇਡ ਹੁੰਦਾ 11-25, ਕੋਈ ਗ੍ਰੇਡ ਹੁੰਦਾ 30-25। ਸੋ 25 ਦਾ ਮਤਲਬ P25 ਹੁੰਦਾ ਹੈ। ਸੋ ਅਸੀਂ ਉਹ ਫੋਰਜਿੰਗ ਨੂੰ ਕੱਟਣ ਵਾਸਤੇ P25 ਵਾਲੇ P25 ਡੈਡੀਕੇਟਡ ਫਾਰ forging component up to 250 BHN ਹਾਰਡਨੈਸ। ਤੇ ਜੇ ਉਹ ਹਾਰਡਨੈਸ ਦਾ ਕੋਈ ਕੰਸਰਨ ਹੈਗਾ ਤਾਂ ਸਾਨੂੰ ਅਗਰ ਥੋੜੇ ਜਿਹੇ ਹਾਰਡਰ ਗ੍ਰੇਡ ਲੈਣੇ ਪੈਣਗੇ ਫੋਰਜਿੰਗ ਨੂੰ ਕੱਟਣ ਵਾਸਤੇ, ਥੋੜੇ ਜਿਹੇ ਵੱਡੇ ਨੋਜ਼ ਰੇਡੀਅਸ। ਜੇ ਮੰਨ ਲਓ ਨਾਰਮਲ ਜੇ ਤਾਂ ਤੁਸੀਂ ਨਾਰਮਲਾਈਜ਼ ਫੋਰਜਿੰਗ ਕਰਨੀ ਆ ਤਾਂ ਉਹਦੇ ਲਈ P25 ਹੈ। ਜੇ ਤੁਸੀਂ ਥੋੜਾ ਜਿਹਾ ਉਹਨੂੰ ਟਫਨਡ ਜਾਣਾ, ਜੇ ਤੁਸੀਂ ਟਫਨਡ ਜਿਹੜੀ ਹੈਗੀ ਮੇਰੇ ਖਿਆਲ ਨਾਲ 30 ਤੋਂ 35 HRC ਨੂੰ ਆਪਾਂ ਕਾਊਂਟ ਕਰਦੇ ਹਾਂ ਨਾ।
ਟਫਨ ਅਸੀਂ ਜਦੋਂ ਮਤਲਬ ਹਾਰਡਨੈਸ ਕਿੰਨੀ ਇੱਕ ਹਾਰਡਨੈਸ ਅਬਵ 28 ਚਲੀ ਜਾਂਦੀ ਹੈ, ਉਹਨੂੰ ਅਸੀਂ ਬੋਲਦੇ ਆ ਕਿ ਇਹ ਟਫਨ ਗ੍ਰੇਡ ਆ। ਟਫਨ ਹਾਰਡਨਡ ਗ੍ਰੇਡ ਹੈ। ਟਫਨ ਨੂੰ ਫਿਰ ਤੁਸੀਂ ਕਿਹੜੀ P25 ਤੋਂ ਨਾਰਮਲ ਫਿਰ ਅਸੀਂ ਉਹਨੂੰ ਹਾਰਡ ਕਰ ਦਿੰਦੇ ਹਾਂ ਗ੍ਰੇਡ ਨੂੰ। ਓਕੇ, ਗ੍ਰੇਡ ਨੂੰ ਹਾਰਡਨੈਸ ਦਾ ਮਤਲਬ ਕੀ ਹੁੰਦਾ, ਗ੍ਰੇਡ ਵਿੱਚ ਵੀਅਰ ਰੈਸਿਸਟੈਂਟ ਜ਼ਿਆਦਾ ਚਾਹੀਦੀ ਹੁੰਦੀ ਹੈ, ਬਰਨਿੰਗ ਘੱਟ ਹੋਵੇ, ਤਾਂ ਉਹਦੇ ਵਿੱਚ ਜਿਵੇਂ ਕੋਟਿੰਗ ਵੀ ਬੜਾ ਅੱਛਾ ਰੋਲ ਪਲੇ ਕਰਦੀ ਹੈ। ਅੱਜ ਕੱਲ੍ਹ ਬੜੀਆਂ ਐਡਵਾਂਸ ਕੋਟਿੰਗ ਨੇ, ਕੋਟਿੰਗ ਲੇਅਰਸ ਬੜੀਆਂ ਹਾਈਟੈਕ ਹੋ ਚੁੱਕੀਆਂ ਨੇ। ਐਲੂਮੀਨੀਅਮ ਆਕਸਾਈਡ ਦੀ ਲੇਅਰ ਅਸੀਂ ਜ਼ਿਆਦਾ ਯੂਜ਼ ਕਰਦੇ ਹਾਂ। ਟੌਪ ਲੇਅਰ ਅਸੀਂ ਜਨਰਲੀ ਯੂਜ਼ ਕਰਦੇ ਹਾਂ ਟਿਨ ਕੋਟਿੰਗ ਜਾਂ ਫਿਰ TIAL ਕੋਟਿੰਗ ਵੀ ਅਸੀਂ ਯੂਜ਼ ਕਰ ਲੈਂਦੇ ਕਦੀ ਕਦਾਈ। ਸੋ ਇਟ ਡਿਪੈਂਡਸ companies manufacturer to manufacturer। ਬਿਲਕੁਲ। So chip breaker is also the important role। So ਜਿਹੜਾ ਕਟਿੰਗ ਜਿਓਮੈਟਰੀ ਆ, ਕਟਿੰਗ ਜਿਓਮੈਟਰੀ ਨੂੰ ਵੀ ਬੜਾ ਧਿਆਨ ਚ ਰੱਖਣਾ ਪੈਂਦਾ ਆ ਕਿ ਤੁਸੀਂ ਮਤਲਬ ਰਫਿੰਗ ਦੀ ਫਿਨਿਸ਼ਿੰਗ ਤੇ ਨਾਲ ਯੂਜ਼ ਕਰ ਰਹੇ ਹੋ ਜਿਓਮੈਟਰੀ, ਜਾਂ ਫਿਨਿਸ਼ਿੰਗ ਦੀ ਤੁਸੀਂ ਰਫਿੰਗ ਤੇ ਨਾਲ ਯੂਜ਼ ਕਰ ਰਹੇ ਹੋ, ਜਿਹਦੇ ਵਿੱਚ ਕੀ ਲਾਸ ਹੋਊਗਾ। ਜੇ ਆਪਾਂ ਜਿਓਮੈਟਰੀ ਦੀ ਗੱਲ ਕਰਦੇ ਹਾਂ, ਜਿਸ ਤਰ੍ਹਾਂ ਕਿ ਆਪਾਂ CNMG ਦੀ ਗੱਲ ਕਰੀਏ ਕਿ CNMG ਆਪਾਂ ਉਹਦੇ ਅੱਗੇ ਵੀ ਬੋਲਦੇ ਆ ਨਾ, CNMG 112/04/08 ਤੇ ਜੋ ਤੁਸੀਂ ਨੋਮਨਕਲੇਚਰ ਦੇਖੋਗੇ ਉਹਦੇ ਵਿੱਚ ਕੋਈ ਉਹਦਾ ਮਤਲਬ ਹੈਗਾ ਕਿ ਐਬਸੋਲੂਟਲੀ ਇੱਕ ਸ਼ਬਦ ਦਾ ਇੱਕ ਅਕਸ਼ਰ ਦਾ ਇੱਕ ਮਤਲਬ ਹੈ। ਜੇ ਤੁਸੀਂ ਉਹਨੂੰ ਅੱਛੀ ਤਰ੍ਹਾਂ ਰੈਫਰ ਕਰਦੇ ਹੋ ਤਾਂ ਤੁਹਾਨੂੰ ਸਿਲੈਕਸ਼ਨ ਕਰਨ 'ਚ ਬੜੀ ਸਹੂਲੀਅਤ ਮਿਲਦੀ ਹੈ। ਮਤਲਬ ਕੈਟਾਲੌਗ ਦੇ ਵਿੱਚ ਈਜ਼ੀਲੀ ਉਹ ਚੀਜ਼ਾਂ ਮਿਲ ਜਾਂਦੀਆਂ ਨੇ। ਜੀ, ਜਿਵੇਂ ਆਪਾਂ CNMG ਦੀ ਗੱਲ ਕਰਦੇ ਹਾਂ, C stand for their design। C means ਉਹਦਾ design shape ਕਿੱਦਾਂ ਦੀ ਉਹਦੀ shape of insert type insert। yes, shape of insert ਇਹਨੂੰ ਕਹਿੰਦੇ ਆ rhombic design, ਜਿਹਦਾ ਕਿ included angle 80 ਡਿਗਰੀ ਹੁੰਦਾ ਹੈ। ਇਹ ਜਨਰਲੀ ਜਨਰਲ ਪਰਪਸ ਮਸ਼ੀਨਿੰਗ ਵਾਸਤੇ ਬੜੀ ਸੂਟੇਬਲ ਹੈ। ਤੁਸੀਂ ਹੈਵੀ ਫੇਸਿੰਗ ਕਰਨੀ ਆ, ਹੈਵੀ ਟਰਨਿੰਗ ਕਰਨੀ ਆ, ਦੋਨੋਂ ਜਗ੍ਹਾ ਤੇ ਸੂਟੇਬਲ ਹੈ। ਪਲੇਨ ਸਰਫੇਸ ਕਟਿੰਗ ਦੇ ਵਾਸਤੇ। ਸੈਕਿੰਡ ਜਿਹੜਾ ਅਲਫਾਬੈਟ N ਆ, ਉਹ ਇਹਦੇ ਮਤਲਬ ਕਲੀਅਰੈਂਸ ਨੂੰ ਡਿਨੋਟ ਆ। ਠੀਕ ਹੈ, ਕਲੀਅਰੈਂਸ ਐਂਗਲ ਇਹਦਾ ਕਿਹੜਾ ਆ। N ਮੀਨਸ ਨੈਗੇਟਿਵ ਕਲੀਅਰੈਂਸ ਹੁੰਦੀ ਹੈ। ਨੈਗੇਟਿਵ ਮੀਨਸ देयर इज नो ਕਲੀਅਰੈਂਸ, ਜਿਹਦੇ ਵਿੱਚ ਕੀ ਆ ਤੁਸੀਂ ਇਨਸਰਟ ਨੂੰ ਦੋਨੋਂ ਸਾਈਡਡ ਕਰ ਸਕਦੇ ਹੋ। ਮਤਲਬ ਅਲਟੀਪਲਟੀ ਲਾ ਕੇ ਲਾ ਲਓ ਤਾਂ ਵੀ ਬਣਾ ਜਾਏਗਾ। ਬਿਲਕੁਲ। ਤੇ ਜਿਹੜਾ ਸੈਕਿੰਡ ਥਰਡ ਅਲਫਾਬੈਟ ਆ, ਇਹ ਹੈਗਾ M ਮੀਨਸ ਇਹ ਟੋਲਰੈਂਸ ਆ। ਜਿਵੇਂ ਜਿਵੇਂ ਆਮ ਤੌਰ ਤੇ ਆਪਾਂ ਇੰਡਸਟਰੀ ਦੇ ਵਿੱਚ ਗੱਲ ਕਰਦੇ ਆ ਕਿਸੇ ਕੰਪੋਨੈਂਟ ਨੂੰ ਬਣਾਉਣ ਦੀ, ਤਾਂ ਸਾਈਜ਼ ਦੇ ਬਾਅਦ ਇੱਕ ਟੋਲਰੈਂਸ ਦੀ ਗੱਲ ਹੁੰਦੀ ਹੈ। ਇਹ 20 ਮਾਈਕਰੋਨ ਚ ਬਣਾਉਣਾ, 0.1 ਚ ਬਣਾਉਣਾ, ਡਿਪੈਂਡ ਕਰਦਾ ਕਿ ਕਸਟਮਰ ਡਿਮਾਂਡ ਕੀ ਹੈਗੀ। ਜਿਵੇਂ M ਕਲਾਸ ਟੋਲਰੈਂਸ ਜਿਹੜੀ ਹੁੰਦੀ ਆ ਉਹ ਥੋੜੀ ਵਾਈਡ ਟੋਲਰੈਂਸ ਹੁੰਦੀ ਆ, ਜਿਹਦੇ ਵਿੱਚ ਕੀ ਹੈ ਇਨਸਰਟ ਨੂੰ ਮਤਲਬ ਇਨਸਰਟ ਨੂੰ ਬਣਾਉਣ ਤੋਂ ਬਾਅਦ ਸਿੱਧਾ ਹੀ ਕੋਟਿੰਗ 'ਚ ਭੇਜ ਦਿੱਤਾ ਜਾਂਦਾ ਹੈ। ਅਗਰ ਇਹੀ ਅਲਫਾਬੈਟ G ਹੁੰਦਾ, CNG ਹੁੰਦਾ, ਥਰਡ ਵਾਲਾ G ਹੁੰਦਾ, ਤਾਂ ਇਹ ਇਨਸਰਟਸ ਨੂੰ ਮਤਲਬ ਖਪਾਈ ਕਰਨ ਤੋਂ ਬਾਅਦ ਗ੍ਰਾਈਂਡਿੰਗ ਦੇ ਵਿੱਚ ਉਹਨੂੰ ਮਤਲਬ ਉਹ ਪੀਸ ਟੂ ਪੀਸ ਜਿਹੜੀ ਇਨਸਰਟ ਦੀ ਆਪਣਾ ਇੱਕ ਸੈਲਫ ਸਾਈਜ਼ ਹੈ, ਉਹਨੂੰ ਮਾਈਕਰੋ ਦੇ ਵਿੱਚ ਪ੍ਰਸਾਈਜ਼ ਬਣਾਉਣਾ। ਉਹ ਜਿਵੇਂ ਹੋਲ ਦੇ ਰੈਫਰੈਂਸ ਤੇ ਜਦੋਂ ਐਜ ਤੁਸੀਂ ਬਦਲੋਗੇ ਤਾਂ ਉਹ ਵਿਦਿਨ 20 ਮਾਈਕਰੋਨ 10 ਮਾਈਕਰੋਨ G ਵਾਲੇ ਕੇਸ 'ਚ ਉਹ ਪੋਜੀਸ਼ਨ ਲਊਗਾ ਹੋਲਡਰ ਦੇ ਵਿੱਚ। ਤੇ ਜਿਹੜਾ ਫੋਰਥ ਅਲਫਾਬੈਟ ਹੈ CNMG ਦਾ G, ਇਹ ਚਿਪ ਬ੍ਰੇਕਰ ਨੂੰ ਡਿਨੋਟ ਹੈ ਜੀ। ਸੋ ਜਿਹਦੇ ਵਿੱਚ ਚਿਪ ਬ੍ਰੇਕਰ ਮੈਨੂਫੈਕਚਰਰ ਟੂ ਮੈਨੂਫੈਕਚਰਰ ਚਿਪ ਬ੍ਰੇਕਰ ਦਾ ਡਿਜ਼ਾਈਨ ਕੁਝ ਵੀ ਹੋ ਸਕਦਾ ਹੈ ਤੇ ਇਹ ਵੇਰੀ ਕਰਦਾ ਹੈ। ਤੇ ਜਿਹੜਾ ਫਿਰ ਆ ਜਾਂਦਾ 12 ਫਿਫਥ ਜਿਹੜਾ ਸਾਈਨ ਹੈ ਦਾ 12 ਮੀਨਸ ਇਹਦੀ ਐਜ ਲੈਂਥ ਕਿੰਨੀ ਹੈ। ਮਤਲਬ originally ਇਹ 12 ਨਹੀਂ ਹੁੰਦੀ, originally ਇਹ 12.7 ਹੁੰਦੀ ਹੈ। ਠੀਕ ਹੈ। ਤੇ ਬਟ ਇਹਨੂੰ ਈਜ਼ੀ ਕਰਨ ਵਾਸਤੇ ਉਹਨਾਂ ਨੇ 12 ਹੀ ਕੰਸੀਡਰ ਕੀਤਾ ਹੈ। ਬੈਟਰ ਹੈ ਕਿ ਤੁਸੀਂ ਕੈਟਾਲੌਗ ਰੈਫਰ ਕਰ ਲਓ, ਦੈਟ ਇਜ਼ ਅ ਗੁੱਡ ਵੇ। ਸੋ ਫਿਰ 6 ਵਾਲੀ 6 ਸਾਈਨ ਚ ਵੀ ਉਹੀ ਗੱਲ ਹੈ 04 ਮੀਨਸ ਉਹ 4 ਨਹੀਂ ਆ। that is 4. Yes, so that is the thickness and that is 4.775 ਜਾਂ 76 ਹੈਗੀ ਉਹ। ਸੋ ਕੈਟਾਲੌਗ ਰੈਫਰ ਕਰਨ ਨਾਲ ਥੋੜੀ ਜਿਹੀ ਕਲੈਰਿਟੀ ਆ ਜਾਂਦੀ ਹੈ, ਅਦਰਵਾਈਜ਼ ਕਨਫਿਊਜ਼ਨ ਦਾ ਕੋਈ ਕੰਸਰਨ ਬਣ ਸਕਦਾ ਹੈ ਅਗਰ ਤੁਸੀਂ ਉਹਨੂੰ 12 ਜਾਂ 4 ਕੰਸੀਡਰ ਕਰ ਲੈਂਦੇ ਹੋ। ਰਿਜੈਕਸ਼ਨ ਜਾਂ ਕੁਝ ਇਦਾਂ ਦੇ ਇਸ਼ੂਜ਼ ਆ ਸਕਦੇ ਆ। ਸੋ 0.8 ਜਿਹੜਾ ਆ 0.87 ਜਿਹੜਾ ਸਾਈਨ ਹੈ 0.8, ਸੋ ਇਹ ਰਿਲੇਟਡ ਹੈ ਰੇਡੀਅਸ ਦੇ ਨਾਲ। ਰੇਡੀਅਸ ਬੇਸਿਕਲੀ ਕਿੱਥੇ ਯੂਜ਼ ਹੁੰਦੇ ਆ, ਜਿਵੇਂ 0.4 ਰੇਡੀਅਸ ਵੀ ਆਉਂਦਾ, 0.2 ਵੀ ਆਉਂਦਾ। 0.8 ਮਤਲਬ 0.8 8 ਰੇਡੀਅਸ ਜਨਰਲ ਕਾਮਨ ਰੇਡੀਅਸ ਹੈ ਜਿਹੜਾ ਅਸੀਂ ਟਰਨਿੰਗ ਆਪਰੇਸ਼ਨ ਚ ਨਾਰਮਲ ਯੂਜ਼ ਕਰਦੇ ਹਾਂ। ਤੇ ਇਹ 'ਚ 12 ਰੇਡੀਅਸ ਵੀ ਆਉਂਦਾ, 1.2 ਜਿਹਨੂੰ ਕਹਿੰਦੇ ਆ, 1.6 2 ਰੇਡੀਅਸ,
ਇਹਦੀ ਸਿਲੈਕਸ਼ਨ ਬੇਸਿਕਲੀ ਇਹਦੇ ਰੀਜ਼ਨ ਆ ਤੁਸੀਂ ਐਜ ਨੂੰ ਬੈਟਰ ਸਟੇਬਲ ਕਰਨ ਵਾਸਤੇ ਵੱਡਾ ਰੇਡੀਅਸ ਯੂਜ਼ ਕਰ ਲੈਂਦੇ ਹੋ ਜਾਂ ਜਿਵੇਂ 0.4 ਕਦੀ ਅਸੀਂ ਵਰਤਦੇ ਆ ਇਟ ਮੀਨਸ ਜਾਂ ਤਾਂ 0.4 ਰਿਕੁਆਇਰਮੈਂਟ ਹੁੰਦੀ ਹੈ ਕਾਰਨਰ ਦੇ ਵਿੱਚ ਐਕਚੁਅਲੀ 0.4 ਜਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਜਿੱਥੇ ਫਿਟਿੰਗ ਪ੍ਰੋਪਰ ਹੋਣੀ ਜੀ ਤੇ ਫਿਟਿੰਗ ਹੋਣੀ ਹੈ। ਜੇ ਮੰਨ ਲਓ ਕਿਤੇ ਲੂਜ਼ ਆਊਟਰ ਸਾਈਡ ਜਿਹੜਾ ਰਹਿਣਾ ਹੈਗਾ ਉਹਦੇ ਤੇ ਜਰਕ ਲੱਗਣੀ ਜਾਂ ਕੁਝ ਲੱਗਣੀ ਉੱਥੇ ਅਸੀਂ ਪ੍ਰੈਫਰ ਕਰਦੇ ਹਾਂ ਕਿ ਬਿਗਰ ਰੇਡੀਅਸ ਵਾਲੀ ਇਨਸਰਟ ਯੂਜ਼ ਕਰੀਏ। ਸੈਕੰਡ ਰੀਜ਼ਨ ਆ 0.4 ਮਤਲਬ ਵੀ ਕਸਟਮਰ ਐਕਚੁਅਲੀ ਨਾਰਮਲੀ ਅੱਜ ਦੀ ਡੇਟ 'ਚ ਜੇ ਤੁਸੀਂ ਕੰਪੋਨੈਂਟ ਮੈਨੂਫੈਕਚਰ ਕਰਦੇ ਹੋ ਤਾਂ ਕਸਟਮਰ ਵੀ ਇਟਸੈਲਫ ਸਪੈਸੀਫਿਕੇਸ਼ਨ ਦੇ ਵਿੱਚ ਮਾਰਕ ਕਰ ਦਿੰਦਾ ਕਿ ਮੈਨੂੰ 0.4 ਦਾ ਰੇਡੀਅਸ ਚਾਹੀਦਾ ਜੀ 0.8 ਦਾ ਚਾਹੀਦਾ ਜਾਂ 1.2 ਦਾ ਚਾਹੀਦਾ ਹੈ, ਡਿਪੈਂਡ ਕਰਦਾ ਤੇ ਉਸ ਹਿਸਾਬ ਨਾਲ ਤੁਸੀਂ ਜਿਹੜੀ ਇਨਸਰਟ ਸਿਲੈਕਟ ਕਰਨੀ ਹੈ। ਇੰਪੋਰਟੈਂਟ ਇਹ ਹੈ ਕਿ ਉਹਦੇ ਵਿੱਚ ਬੇਸਿਕਲੀ 0.4 ਦਾ ਇੱਕ ਹੀ ਸਿਲੈਕਸ਼ਨ ਕ੍ਰਾਈਟੇਰੀਆ ਜਿਹਦਾ ਤੁਸੀਂ ਗੱਲ ਕੀਤੀ ਮੇਰੇ ਨਾਲ 0.4 ਜਾਂ ਘੱਟ ਨੋਜ਼ ਰੇਡੀਅਸ ਦਾ ਸਿਲੈਕਸ਼ਨ ਕ੍ਰਾਈਟੇਰੀਆ ਇੱਕ ਹੋਰ ਹੈਗਾ ਕਿ ਜਿਵੇਂ ਥਿਨ ਵਾਲ ਕੰਪੋਨੈਂਟਸ ਹੁੰਦੇ ਆ ਜਾਂ ਲੰਬੇ ਕੰਪੋਨੈਂਟਸ ਹੁੰਦੇ ਆ ਵੱਡਾ ਰੇਡੀਅਸ ਲਗਾਵਾਂਗੇ ਤਾਂ ਕਟਿੰਗ ਫੋਰਸਸ ਵੀ ਵਧਣਗੀਆਂ ਤੇ ਉਹ ਕਟਿੰਗ ਫੋਰਸਸ ਨੂੰ ਘਟਾਉਣ ਵਾਸਤੇ ਮਸ਼ੀਨਿੰਗ ਕੰਡੀਸ਼ਨਸ ਨੂੰ ਚੰਗਾ ਕਰਨ ਵਾਸਤੇ ਅਸੀਂ ਨੋਜ਼ ਰੇਡੀਅਸ ਘੱਟ ਵੀ ਯੂਜ਼ ਕਰਦੇ ਹਾਂ। ਸੋ ਦੋਸਤੋ ਅੱਜ ਦਾ ਜਿਹੜਾ ਹੈਗਾ ਟੌਪ ਸੀਗਾ ਸਾਡਾ ਹਾਊ ਟੂ ਸਿਲੈਕਟ ਟੂਲਿੰਗਸ। ਸੋ ਬੜੇ ਟਾਈਮ ਦਾ ਵੀ ਥੋੜਾ ਕੰਸਟ੍ਰੇਂਟ ਰਹਿੰਦਾ ਹੈਗਾ ਤੇ ਮਤਲਬ ਜੇ ਟੂਲ ਸਿਲੈਕਟ ਕਰਨੇ ਆ ਤਾਂ ਕੰਪਨੀਆਂ ਵੱਲੋਂ ਜਿਵੇਂ ਆਪਾਂ ਗੱਲ ਕਰੀਏ ਸੈਂਡਵਿਕ ਹੋ ਗਿਆ, ਵੋਲਟਰ ਹੋ ਗਿਆ, ਸੀਕੋ ਹੋ ਗਿਆ ਤੇ ਤੁਹਾਡੀ ਕੰਪਨੀ ਦਾ ਨਾਮ ਵੀ ਜਿਹੜਾ ਹੈਗਾ ਅਸੀਂ ਬੇਸਿਕਲੀ ਕੰਪਨੀ ਸਾਡੀ ਦਾ ਨਾਮ ਟੈਲੈਂਟਰ ਇਨਕੋਰਪੋਰੇਸ਼ਨ ਹੈ। ਅਸੀਂ 8 ਡਿਫਰੈਂਟ ਬ੍ਰਾਂਡ ਦੇ ਡਿਸਟ੍ਰੀਬਿਊਟਰਸ ਆ ਤੇ ਜਿਨ੍ਹਾਂ ਵਿੱਚ ਬੇਸਿਕਲੀ ਟੂਲਿੰਗ ਦੀ ਕੰਪਲੀਟ ਰੇਂਜ ਸਾਡੇ ਕੋਲ ਡੈਡੀਕੇਟਡ ਸੋਲੂਸ਼ਨਸ ਦੇ ਨਾਲ ਅਵੇਲੇਬਲ ਹੈ। ਤੇ ਮੈਂ ਇਹ ਕਹਾਂਗਾ ਅਖੀਰ ਵਿੱਚ ਕਿ ਇੰਪੋਰਟੈਂਟ ਇਹ ਹੈ ਕਿ ਸਾਡੀ ਜਿਹੜੀ ਕਟਿੰਗ ਟੂਲ ਇੰਡਸਟਰੀ ਆ ਦਿਸ ਇਜ਼ ਰਿਲੇਟਡ ਟੂ ਲਾਈਕ ਮੈਡੀਸਿਨ ਇੰਡਸਟਰੀ ਲਾਈਕ ਜਿਵੇਂ ਮੈਡੀਸਿਨ ਬਣਾਉਣ ਦਾ ਇੱਕ ਪ੍ਰੋਸੀਜਰ ਆ, ਮੈਡੀਸਿਨ ਨੂੰ ਰਿਕਮੈਂਡ ਕਰਨ ਦਾ ਇੱਕ ਪ੍ਰੋਸੀਜਰ ਆ ਤੇ ਕਟਿੰਗ ਟੂਲ ਦੇ ਵਿੱਚ ਵੀ ਕਟਿੰਗ ਟੂਲ ਨੂੰ ਬਣਾਉਣ ਦਾ ਪ੍ਰੋਸੀਜਰ ਤੇ ਮੈਡੀਸਿਨ ਬਣਾਉਣ ਦਾ ਪ੍ਰੋਸੀਜਰ ਇਕੁਅਲੀ ਸੇਮ ਆ। ਕਟਿੰਗ ਟੂਲ ਬੇਸਿਕਲੀ ਯੂਜ਼ ਕਰਨ ਵਾਸਤੇ ਰਿਕਮੈਂਡੇਸ਼ਨ ਦਾ ਪ੍ਰੋਸੀਜਰ ਵੀ the same way we recommend as the way doctor recommend the medicine to the patient. So because we have to cut different materials, we have to suggest you the better grade selection, better chip breaker for the better performance. In otherwise ਕੀ ਹੋਊਗਾ ਕਿ ਅਸੀਂ ਆਪਣੇ ਪ੍ਰੋਸੈਸ ਦੀ ਕਾਸਟ ਵਧਾ ਲਾਂਗੇ। ਸੋ ਸਾਨੂੰ ਜਦੋਂ ਵੀ ਅਸੀਂ ਇੰਡਸਟਰੀ ਦੇ ਵਿੱਚ ਕੋਈ ਨਵਾਂ ਪ੍ਰੋਡਕਟ ਜਾਂ ਨਵਾਂ ਕੋਈ ਨਿਊ ਡਿਵੈਲਪਮੈਂਟ ਕਰਨੀ ਆ ਸੋ ਬੈਟਰ ਇਹੀ ਆ ਕਿ ਕੰਪਨੀ ਦੇ ਇੰਜੀਨੀਅਰ ਆ ਜਾਂਦੇ ਆ ਤੇ ਉਹ ਬੈਟਰ ਸੁਜੈਸਟ ਕਰ ਸਕਦੇ ਬਿਕੋਜ਼ ਸੋ ਮੇਰੇ ਖਿਆਲ ਨਾਲ ਆਪਾਂ ਇੱਕ ਮਿੰਟ ਬੋਲ ਲਵਾਂਗਾ ਮੈਂ ਬਿਕੋਜ਼ ਇਹਦੇ ਚ ਇੱਕ ਪੁਆਇੰਟ ਹੋਰ ਐਡ ਕਰਨਾ ਚਾਹਾਂਗਾ ਜਿਵੇਂ ਪ੍ਰੋਗਰਾਮਰ ਆ ਆਈ ਡੋਂਟ ਲਾਈਕ ਚੈਲੰਜ ਐਨੀਬਡੀ ਕੈਪੇਬਿਲਿਟੀ ਪ੍ਰੋਗਰਾਮਰ ਜਿਹੜੇ ਅੱਛਾ ਪ੍ਰੋਗਰਾਮ ਬਣਾ ਸਕਦੇ ਆ ਅੱਛੇ ਤਰੀਕੇ ਨਾਲ ਕੰਪੋਨੈਂਟ ਨੂੰ ਕੱਟ ਕਰ ਸਕਦੇ ਆ ਬਟ ਉਹਨੂੰ ਹੋਰ ਅੱਛਾ ਕਰਨ ਵਾਸਤੇ ਜਿਹੜੇ ਟੂਲ ਪਾਥ ਜਾਂ ਨਵੀਆਂ ਮਤਲਬ ਟੈਕਨੀਕ ਸਾਰੀਆਂ ਨੇ ਉਹਦੇ ਨਾਲ ਪ੍ਰੋਗਰਾਮਰਸ ਨੂੰ ਰੂਬਰੂ ਕਰਾਉਣ ਵਾਸਤੇ ਜਾਂ ਸਮਝਣ ਵਾਸਤੇ ਡੈਫੀਨੇਟਲੀ ਤੁਸੀਂ ਡੈਡੀਕੇਟਡ ਕੰਪਨੀ ਇੰਜੀਨੀਅਰ ਦੀ ਸਲਾਹ ਲਓ ਤੇ ਉਹ ਡੈਫੀਨੇਟਲੀ ਮੈਨੂੰ ਉਮੀਦ ਹੈ ਕਿ ਉਹ ਬੈਟਰਮੈਂਟ ਹੀ ਹੋਏਗੀ ਤੁਹਾਡੇ ਪ੍ਰੋਸੈਸ ਦੇ ਵਿੱਚ। ਬੈਟਰਮੈਂਟ ਅਗਰ ਕਟਿੰਗ ਟੂਲ ਦੇ ਵਿੱਚ 20% ਹੁੰਦੀ ਹੈ ਤਾਂ ਪੋਸਟ ਪ੍ਰੋਡਕਸ਼ਨ ਬਹੁਤ ਵੱਡੀ ਤੁਸੀਂ ਹਾਸਲ ਕਰ ਸਕਦੇ ਹੋ। ਬਿਲਕੁਲ। ਸੋ ਦੋਸਤੋ ਥੈਂਕ ਯੂ, ਫਿਰ ਮਿਲਾਂਗੇ ਨਵੇਂ ਟੌਪਿਕ ਦੇ ਨਾਲ, ਜਦ ਤੱਕ ਲਈ ਦਿਓ ਇਜਾਜ਼ਤ। ਥੈਂਕ ਯੂ, ਧੰਨਵਾਦ, ਥੈਂਕ ਯੂ। ਓਕੇ। Yeah.